हाँ जी, सत श्रीकाल जी सारिਆਂ ਨੂੰ। ਅੱਜ ਲੈ ਚੱਲਦੇ ਹਾਂ ਵਿਨੀਪੈਗ ਟਰੱਕ ਮੇਲੇ ਤੇ ਭਾਈ, ਜਿੱਥੇ ਕਿ ਬਹੁਤ ਹੀ ਜ਼ਿਆਦਾ ਭੀੜ ਸੀ। ਸਾਰਿਆਂ ਨਾਲੋਂ ਪਹਿਲਾਂ ਸਿੰਗਰ ਸੁਣਿਆ ਸਾਰਥੀ ਕੇ, ਇਹ ਬਹੁਤ ਹੀ ਘੈਂਟ ਗਾਇਆ ਬਈ, ਸਿਰਾ ਗਾਉਂਦਾ ਬਈ ਸਿਰਾ ਬਈ। ਲਾਈਵ ਸੁਣਨ ਦਾ ਨਜ਼ਾਰਾ ਹੀ ਵੱਖਰਾ ਬਈ ਸਾਰਥੀ ਕੇ। ਇਹ ਤੋਂ ਬਾਅਦ ਬਈ ਪ੍ਰੀਤ ਬਰਾੜ, ਇਹ ਵੀ ਬਈ ਸਿੰਗਰ ਬਹੁਤ ਘੈਂਟ ਗਾਉਂਦਾ ਬਈ। ਤੇ ਇਹ ਤੋਂ ਬਾਅਦ ਲੱਗਿਆ ਬਈ ਕੁਲਬੀਰ ਝਿੰਜਰ। ਸ਼ੁਰੂ ਸਟਾਰਟਿੰਗ ਦਾ ਸੈਡ ਸੀਗਾ, ਪਰ ਬਾਅਦ 'ਚ ਲਾਸਟ 'ਤੇ ਜਾ ਕੇ ਇਹਨੇ ਵੀ ਸੋਹਣਾ ਗਾਇਆ ਬਈ, ਇਹ ਵੀ ਘੈਂਟ ਗਾਉਂਦਾ ਹੈ ਬਈ। ਬਹੁਤ ਹੀ ਜ਼ਿਆਦਾ ਭੀੜ ਸੀਗੀ, ਟਰੱਕ ਮੇਲਾ ਸੀ ਤੇ ਪਤਾ ਲੱਗਦਾ ਕਿ ਬਈ ਕਿੰਨੇ ਪੰਜਾਬੀ ਨੇ ਵਿਨੀਪੈਗ ਦੇ ਵਿੱਚ। ਓਕੇ ਬਾਈ, ਚੈਨਲ ਲਾਈਕ ਐਂਡ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰੋ। ਓਕੇ।